ਸੋਹਣ ਚੱਕਰ ਸਮਾਗਮ ਤੋਂ ਬਾਅਦ ਇੱਕ ਵੱਡੀ ਵਾਰਤਾਤ ਵਾਪਰੀ ਹੈ ਜਿੱਥੇ ਪੰਚਕੁਲਾ ਦੇ ਵਿੱਚ ਹੀ ਇੱਕ ਵਪਾਰੀ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਉਹ ਵੀ ਉਸ ਵਪਾਰੀ ਦੇ ਜਿਸ ਦੇ ਘਰ ਦੇ ਬਾਹਰ ਪਹਿਲਾਂ ਹੀ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਸੀ ਸੁਰੱਖਿਆ ਦੇ ਲਈ ਇਸੇ ਵਿਚਾਲੇ ਤਿੰਨ ਹਮਲਾਵਰ ਆਉਂਦੇ ਨੇ ਹਵਾਈ ਫਾਇਰ ਕਰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ ਦੱਸਿਆ ਜਾ ਰਿਹਾ ਹੈ ਕਿ ਪੰਚਕੁਲਾ ਦੇ ਸੈਕਟਰ 21 ਦੀ ਇਹ ਵਾਰਦਾਤ ਹੈ ਤੇ ਪੰਚਕੁਲਾ ਦੇ ਵਿੱਚ ਹੀ ਬੀਤੇ ਦਿਨ ਸੌਂ ਚੁੱਕ ਸਮਾਗਮ ਹੋ ਰਿਹਾ ਸੀ ਚੱਪੇ ਚੱਪੇ ਤੇ ਪੁਲਿਸ ਬਲ ਤੈਨਾਤ ਸੀ ਪਰ ਇਸੇ ਵਿਚਾਲੇ ਇਹਨਾਂ ਬਦਮਾਸ਼ਾਂ ਦੀ ਹਿੰਮਤ ਦੇਖੋ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਪੁਲਿਸ ਦੇ ਖੌਫ ਤੋਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਤਾਬੜ ਤੋੜ ਗੋਲੀਆਂ ਚਲਾਈਆਂ ਨੇ ਗਨੀਮਤ ਰਹੀ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਹੈਰਾਨੀ ਵਾਲੀ ਗੱਲ ਹੈ ਕਿ ਪੁਲਿਸ ਦੇ ਸਖਤ ਪੈਰੇ ਵਿਚਾਲੇ ਘਰ ਦੇ ਬਾਹਰ ਜਿੱਥੇ ਸੁਰੱਖਿਆ ਦੇ ਵਿੱਚ ਵੀ ਪੁਲਿਸ ਬਲ ਤੈਨਾਤ ਸੀ ਤਾਂ ਉਸੇ ਘਰ ਦੇ ਬਾਹਰ ਹਵਾਈ ਫਾਇਰ ਕਰਕੇ ਇਹ ਹਮਲਾਵਰ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਕਰਮੀ ਵੀ ਇਹਨਾਂ ਨੂੰ ਫੜ ਨਹੀਂ ਪਾਉਂਦੇ ਨੇ ਜਾਣਕਾਰੀ ਦੇ ਮੁਤਾਬਿਕ ਸੈਕਟਰ 21 ਚ ਰਹਿਣ ਵਾਲੇ ਬਿਜ਼ਨਸਮੈਨ ਹਿਮਾਚਲ ਦੇ ਵਿੱਚ ਦਵਾਈਆਂ ਦਾ ਵੱਡਾ ਕਾਰੋਬਾਰ ਕਰਦਾ ਹੈ ਅਤੇ ਇਸੇ ਵਿਚਾਲੇ ਉਸ ਨੂੰ ਧਮਕੀ ਵੀ ਮਿਲੀ ਸੀ ਜਾਨੋ ਮਾਰਨ ਦੀ ਜਦੋਂ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਵਿੱਚ 4 ਪੁਲਿਸ ਕਰਮੀ ਤੈਨਾਤ ਕੀਤੇ ਗਏ ਜੋ ਘਰ ਦੇ ਬਾਹਰ ਪਹਿਰਾ ਦੇ ਰਹੇ ਸਨ ਤੇ ਇਸੇ ਵਿਚਾਲੇ ਇਹ ਹਮਲਾਵਰ ਆਉਂਦੇ ਨੇ ਹਵਾਈ ਫਾਇਰ ਕਰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ ਪੁਲਿਸ ਕਰਮੀ ਵੀ ਉਹਨਾਂ ਨੂੰ ਫੜ ਨਹੀਂ ਪਾਉਂਦੇ ਹੁਣ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਇਹਨਾਂ ਹਮਲਾਵਰਾਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ ਇਹ ਸੂਚਨਾ ਮਿਲੀ ਸੀ ਅਭੀ ਇਧਰ ਸੈਕਟਰ 21 ਮੈਂ ਕੋਈ ਦੋ ਲੜਕੇ ਤੇ ਬਾਈਕ ਤੇ ਹੈਲਮਟ ਉਹਨਾਂ ਨੇ ਡਾਲੇ ਹੋਏ ਸੀ ਤੋ ਕੋਈ ਹਵਾਈ ਫਾਇਰ ਕਰਕੇ ਗਏ ਬਾਕੀ ਵੀ ਮੌਕੇ ਪਹੁੰਚੇ ਉਹਨਾਂ ਦੀ ਜਾਂਚ ਕਰ ਰਹੇ ਸਰ ਇਹ ਕੌਣ ਹੈ ਜਿਨਕੇ ਘਰ ਕੇ ਬਾਹਰ ਫਾਇਰ ਕੀਏ ਗਏ ਹੈ ਕਿਆ ਕੰਮ ਕਰਦੇ ਹੈ ਅਭੀ ਅਭੀ ਦੇਖ ਰਹੇ ਹਾਂ ਅਭੀ ਮਿਲ ਰਹੇ ਹਾਂ ਇਨਸੇ ਮੁਲਾਕਾਤ ਕਰ ਰਹੇ ਹਾਂ ਆਪ ਕੋਈ ਸੀਸੀਟੀਵੀ ਪੂਰੇ ਡਿਟੇਲ ਲੇ ਹਾਂ ਤੋ ਆਪ ਕਰੇਂਗੇ ਆਸ ਪਾਸ ਜੋ ਵੀ ਹੈ ਸੀਸੀਟੀਵੀ ਹੈ ਜਾਂ ਔਰ ਸਨ ਕੋ ਥ੍ਰੈਡ ਵੀ ਮਿਲੀ ਵੀ ਥੀ ਪਹਿਲੇ ਵੀ ਹਾਂ ਪਹਿਲੇ ਕੋਈ ਇੱਕ ਇਨਕਾ ਮਾਮਲਾ ਹੈ ਬੱਦੀ ਮੇਂ ਉਹਨਾਂ ਨੇ ਦਰਜ ਕਰਾ ਰੱਖਿਆ ਹੈ ਤੋ ਉਸ ਕੋ ਵੀ ਹਮ ਚੈੱਕ ਕਰੇਂਗੇ ਸਰ ਕੁਛ ਬਤਾਇਆ ਕਿਤਨੇ ਫਾਇਰ ਕਰੇ ਹੈ ਔਰ ਮੂੰਹ ਪੇ ਕੁਛ ਕਪੜਾ ਵਗੈਰਾ ਬਾਂਧਾ ਹੁਆ ਥਾ ਸਰ ਕੁਛ ਐਸੇ ਇਹ ਤੀਨ ਫਾਇਰ ਕੀਏ ਹੈ ਉਹਨਾਂ ਨੇ ਹੈਲਮਟ ਉਹਨਾਂ ਨੇ ਡਾਲੇ ਹੋਏ ਹੈ